ਕਿਵੇਂ ਲੰਘ ਗਿਆ ਬਾਈ ਸ਼ੋਲੀ ਸਾਈਡ ਨੂੰ ਸਾਹਮਣੇ ਬਾਬਾ ਜੀ ਫੋਟੋ ਆ ਚੂੜਾ ਟੰਗਿਆ ਹੋਇਆ ਉਹ ਵੀ ਦਿਖਾਉਂਦਾ ਤੁਹਾਨੂੰ
ਹਾਂਜੀ, ਆਪਾਂ ਗਏ ਪੁੱਜ ਨਾਲ ਬੱਲੀ ਸੇਠ। ਬਾਕੀ ਹੁਣ ਚਾਹ ਚੂ ਪੀਂਦੇ ਆ, ਜਾ ਕੇ ਫੇਰ ਕਰਦੇ ਆ ਗੱਲ। ਆ ਜਾਓ ਚੱਲੀਏ। ਇਹ ਹੈਗੀ ਆ ਨਾਲਾਗੜ੍ਹ ਯੂਨੀਅਨ। ਆਪਾਂ ਨਾਲਾਗੜ੍ਹ ਯੂਨੀਅਨ 'ਚ ਪੁੱਜ ਗਏ ਨੇ ਅਤੇ ਹਾਲੇ ਭੀੜ ਤਾਂ ਇੰਨੀ ਹੋਣ ਨਹੀਂ ਲੱਗੀ, ਨਹੀਂ ਤਾਂ ਭੀੜ ਹੋ ਜਾਂਦੀ ਆ ਇਸ ਟਾਈਮ। ਡਿਮਾਂਡ ਸੁਣ ਲਈ ਬੰਦੇ ਆ ਗਏ ਹੋਏ ਨੇ, 9:30 'ਤੇ ਡਿਮਾਂਡ ਸਟਾਰਟ ਹੋਣੀ ਆ। ਗੱਡੀ ਆਪਾਂ ਨੇ ਲਵਾ ਲਈ ਹੋਈ ਆ ਜੀ ਲੁਧਿਆਣੇ ਨੂੰ, ਤੇ ਹੁਣ ਬਲਟੀਆਂ ਬੁਲਟੀਆਂ ਲੈ ਕੇ ਆਪਾਂ ਜਾਂਦੇ ਆ ਭਰਨ ਬੱਲੀ ਰੋਮੀ ਆ ਕੇ। ਹੁਣ ਆਪਾਂ ਗੱਡੀਆਂ ਭਰਦੇ ਹਾਂ, ਬਿਲਟੀਆ ਲੈ ਲਈਆਂ ਜੀ, ਹੁਣ ਚੱਲਦੇ ਆ ਭਰਨ। ਪਹਿਲਾਂ ਭਰਨ ਤੋਂ ਪਹਿਲਾਂ ਚਾਹ ਪੀਣ ਚੱਲਦੇ ਹਾਂ। ਆ ਜਾ ਚਾਹ ਪੀ ਆਈਏ, ਪੱਪੂ ਕੋਲ ਨਹੀਂ ਪੀਣੀ ਹੈਗੀ, ਬੱਚੀ ਕੋਲ ਚੱਲਦੇ ਹਾਂ। ਆ ਜਾਓ ਲੋਹਾ ਚੁਗਣ ਲੱਗ ਗਿਆ। ਚੱਲ ਵਧੀਆ, ਆੜ ਕਵਾੜ ਚੱਕਣ ਲੱਗ ਗਿਆ, ਕਵਾੜੀਆ ਬਣ ਗਿਆ ਇਹ। ਨਹੀਂ ਲੱਗਿਆ ਪੈਣ, ਇੰਨਾ ਸਰਾਈ ਵੀ ਨਹੀਂ ਉਹ। ਰਾਣਾ ਕਹਿੰਦਾ ਮਾਲ ਤਾਂ ਖੜਨਾ ਜੇ ਲੱਡੂ ਲੱਡੂ ਖਾਉਂਗੇ। ਰਾਣਾ ਕਹਿੰਦਾ ਚੱਕ ਲਿਆ ਮਾਲ, ਖਾ ਲਿਆ ਮਾਲ, ਲਾ ਲਿਆ ਮਾਲ, ਭਰ ਲਿਆ ਮਾਲ। ਹੈ ਰਾਣੇ, ਰਾਣਾ ਕਹਿੰਦਾ ਪਲਾਸਟਿਕ ਲੈਣਾ ਤਰਪਾਲ ਨੂੰ ਗੱਡੀ ਦੇ। ਪਲਾਸਟਿਕ ਲੈਣ ਆ ਗਏ ਆਪਾਂ, ਇਹ ਸੀ ਤਰਪਾਲ ਸੈਣੀ ਸਪੇਅਰ ਪਾਰਟ। ਅਤੇ ਹੁਣ ਆਪਾਂ ਇੱਥੋਂ ਤਰਪਾਲ ਪਲਾਸਟਿਕ ਲੈ ਕੇ ਜਾਂਦੇ ਆ ਗੱਡੀਆਂ ਕੋਲ ਨੂੰ, ਫਿਰ ਜਾ ਕੇ ਦੇਖਦੇ ਆ। ਆ ਜਾਓ, ਲੈ ਲਿਆ ਪਲਾਸਟਿਕ, ਕਿਆ ਰੇਟ ਮਿਲਿਆ? ਪਾਉਣਾ ਵੀ ਆ ਇਹ, ਤੇ ਆ ਚੱਲੀਏ। ਚਲੋ ਆਪਾਂ ਹੁਣ ਗੱਡੀਆਂ ਕੋਲ ਪੁੱਜ ਗਏ ਨੇ ਤੇ ਹੁਣ ਆਪਾਂ ਚੱਲਦੇ ਆ ਫੈਕਟਰੀ ਨੂੰ। ਤੇ ਜਾਂਦੇ ਹੋਏ ਚੱਲਦੇ ਆ ਤੇ ਰਸਤੇ ਦੇ ਵਿੱਚ ਤਾਂ ਕੀ ਹੋਣਾ, ਜਾ ਕੇ ਉੱਥੇ ਹਾਸੀਆਂ ਖੇਡੀਆਂ ਕਰਦੇ ਆ, ਨਾਲ ਛੇੜਦੇ ਆ ਰਾਣੇ ਨੂੰ। ਕੀ ਦੇਖੀ ਜਾਂਦੇ ਬੈਠੇ, ਸਲਾਹ ਲੱਗੇ ਹੋਇਆ ਕਰਨ, ਵੀਡੀਓ ਅਪਲੋਡ ਕਰਨੀ ਆ ਕਹਿੰਦੇ, ਗਾਣੇ ਚੇਂਜ ਕਰਨੇ ਇਹਨਾਂ ਨੇ। ਹੁਣ ਚੱਲੇ ਆਪਾਂ ਫੈਕਟਰੀ ਨੂੰ ਤੇ ਜਾਂਦੇ ਹੋਏ ਤੁਹਾਨੂੰ ਫੈਕਟਰੀ ਦਾ ਵਿਊ, ਰਸਤੇ ਦਾ ਵਿਊ ਦਿਖਾਉਂਦੇ ਆ। ਹਾਂਜੀ, ਆਪਾਂ ਪੰਪ 'ਤੇ ਪੁੱਜ ਗਏ, ਹੁਣ ਤੇਲ ਤੂਲ ਪਵਾਈਏ ਪੰਪ 'ਤੇ। ਆ ਜਾਓ ਜੀ, ਆ ਜਾਓ ਆ ਜਾਓ, ਪਾ ਦਿਓ ਲੱਗੇ ਤੇਲ ਪਵਾਉਣ।
ਮੈਂ ਇੱਥੇ ਗਲਤੀ ਦੇਖੋ ਵੀਰੀ ਆ ਮੋੜ ਵੀ ਪੂਰਾ ਗੁਜ਼ਰਤਾ ਸੀ ਬਾਈ ਨੇ ਗੱਡੀ ਬੈਕ ਲਾਉਣੀ ਹੈ ਵੀ ਵਿਚਾਰਾ ਇਕੱਲਾ ਹੀ ਲੱਗਿਆ ਹੋਇਆ ਜਦ ਕੋਈ ਗੱਡੀ ਬੈਕ ਕਰ ਜਾਂਦਾ ਤਾਂ ਗੱਡੀ ਰੋਕ ਲਿਆ ਕਰੋ ਬਾਈ ਲਓ ਜੀ ਕਰੋ ਦਰਸ਼ਨ ਕਿੱਥੇ ਪੁੱਜ ਗਏ ਪਤਾ ਤਾਂ ਤੁਹਾਨੂੰ ਲੱਗ ਗਿਆ ਹੋਣਾ ਜਗ੍ਹਾ ਦੇਖ ਕੇ ਬਈ ਕਿੱਥੇ ਪੁੱਜ ਗਏ ਆਪਾਂ ਪੁੱਜ ਗਏ ACC ਦੀ ਪਾਰਕਿੰਗ ਦੇ ਵਿੱਚ ਜਿੱਥੇ ਗਾਰਾ ਬਿਲਕੁਲ ਫ੍ਰੀ ਮਿਲਦਾ ਸਮੈਂਟ ਦਾ ਜਿਹੜਾ ਮਿਲਣਾ ਗਾਰਾ ਵਾਧੂ ਮਿਲਦਾ ਇੱਥੇ ਬੁਰਾ ਹਾਲ ਆ ਪਾਰਕਿੰਗ ਦਾ ਆਓ ਹਲੇ ਗੱਡੀਆਂ ਛੱਡਤੀ ਹੋਗੀਆਂ ਨੇ ਹੁਣ ਆਪਣੀਆਂ ਹਲੇ ਪਿੰਡਿੰਗ ਦੇ ਵਿੱਚ ਹੋਣੀਆਂ ਲਗਭਗ ਚਲੋ ਆ ਜਾਓ ਦੇਖਦੇ ਹਾਂ ਬਾਕੀ ਗੱਡੀਆਂ ਦਿੱਤੀਆਂ ਛੱਡ ਹੁਣ ਚੱਲੇ ਆਪਾਂ ਅੰਦਰ ਨੂੰ ਫੈਕਟਰੀ ਦੇ ਅਤੇ ਬਿਲਟੀਆਂ ਲੈ ਲਈਆਂ ਆਪਣੇ ਪਾਰਕਿੰਗ 'ਚੋਂ ਮੂਹਰੇ ਆ ਰਹੀ ਆ ਬੱਲੀ ਵਾਲੀ ਅਤੇ ਪਿੱਛੇ ਆ ਰਹੀ ਆ ਰਾਣੇ ਵਾਲੀ ਚਲੋ ਆ ਜਾਓ ਹੁਣ ਅੰਦਰ ਚੱਲਦੇ ਆਪਾਂ ਨਾਲ ਜੰਗਲ ਆ ਅਤੇ ਅੱਗੇ ਬੱਲੀ ਡਾਉਣ ਜਾ ਰਿਹਾ ਬੱਲੀ ਬੱਲੀ ਪੁੱਜ ਗਏ ਆਪਾਂ ਫੈਕਟਰੀ ਦੇ 2 ਨੰਬਰ ਗੇਟ 'ਤੇ ਅੱਜ ਗੇਟ ਇੱਕ ਬੰਦ ਆ ਰੋਂਗ ਸਾਈਡ ਤੋਂ ਚੱਲ ਰਿਹਾ ਕੰਡਾ ਅਤੇ ਆਪਣੀ ਗੱਡੀ ਖੜ੍ਹੀ ਆ ਹਾ ਅਤੇ ਪਿੱਛੇ ਰਾਣੇ ਵਾਲੀ ਖੜ੍ਹੀ ਆ ਆ ਜਾਓ ਰਾਣੇ ਨਾਲ ਗੱਲ ਕਰਦੇ ਆ ਪੁੱਛਦੇ ਅੱਜ ਕਿੱਥੇ ਨੂੰ ਭਰਨ ਲੱਗਿਆ ਮੁੰਡਾ ਹਾਂਜੀ ਕਿੱਧਰ ਦੀ ਤਿਆਰੀ ਕੀਤੀ ਅੱਜ ਅੱਜ ਮਾਛੀਵਾੜੇ ਦੇ ਜੰਗਲਾਂ 'ਚ ਜਾਊਂਗਾ ਚਲੋ ਆ ਜਾਓ ਲਓ ਜੀ ਫੈਕਟਰੀ ਦੇ ਅੰਦਰ ਆਪਾਂ ਪੁੱਜ ਗਏ ਨੇ ਗੱਡੀਆਂ ਲਾ ਤੀਆਂ ਲਾਈਨਾਂ 'ਚ ਅਤੇ ਹੁਣ ਤਰਪਾਲਾ ਤਰਪੂਲਾ ਖੋਲਦੇ ਆ ਪਿੱਛੇ ਤੋਂ ਆ ਜਾਓ ਨਾਲ ਤੁਹਾਨੂੰ ਦਿਖਾਉਂਦੇ ਆ ਪੁਰਾਣਾ ਬਾਈ ਲੱਗਿਆ ਤਰਪਾਲਾ ਚੱਕਣ ਪਿੱਛੇ ਤੋਂ ਅੰਦਰ ਆ ਕੇ ਪਹਿਲਾ ਕੰਮ ਇਹ ਕਰਨਾ ਪੈਂਦਾ ਕਈ ਵਾਰ ਆ ਕੇ ਗੇਟ 'ਤੇ ਖਲਾ ਦਿੰਦੇ ਨੇ ਪਰ ਕਈ ਵਾਰ ਅੰਦਰ ਆ ਕੇ ਹੀ ਖਲਾਉਣੀਆਂ ਪੈਂਦੀਆਂ ਡਾਲਾ ਓਪਨ ਕਰਕੇ ਫਿਰ ਇਹ ਉੱਪਰ ਚੱਕਣੀ ਪੈਣੀ ਆ ਫਿਰ ਚਲੋ ਆ ਜਾਓ ਗੱਡੀਆਂ ਦਾ ਨਾਸ ਮੀਂਹ ਕਰਕੇ ਜ਼ਿਆਦਾ ਵੱਜਿਆ ਹੋਇਆ ਚੱਕਰ ਧੁੱਪਾ ਵਾਲੀ ਪੈ ਰਹੀ ਆ ਦੇਖੋ ਨਹੀਂ ਰਿਹਾ ਹੈਗਾ ਦੱਸਿਆ ਹੋਇਆ ਚਲੋ ਧੁੱਪਾ ਬਹੁਤ ਪੈ ਰਹੀ ਆ ਹੁਣ ਰੋਟੀ ਰੋਟੀ ਖਾਈਏ ਰੋਟੀ ਦਾ ਹੋ ਗਿਆ ਟਾਈਮ ਚਾਹ ਵੀ ਨਹੀਂ ਪੀ ਹੋਈ ਜਾਂ ਤਾਂ ਜਾਨੂੰ ਗੱਡੀਆਂ ਛੱਡਤੀ ਆ ਚਾਹ ਪੀਣ ਚੱਲੇ ਤੇ ਚਾਹ ਪੀਣੀ ਹੋਈ ਜਾਨੂੰ ਗੱਡੀਆਂ ਛੱਡਤੀ ਆ ਹਾਂਜੀ ਦੇਖੋ ਗੱਡੀ 'ਚ ਪਏ ਆ ਰੌਣਕ ਲਾਈ ਹੋਈ ਆ ਕਿਆ ਟੁੱਟ ਗਿਆ ਤੇ ਤੂੰ ਚੱਲ ਕੋਈ ਨਾ ਓਕੇ ਅੱਜ ਵੀਰਵਾਰ ਆ ਪ੍ਰਸ਼ਾਦ ਚੱਲ ਰਿਹਾ ਫੈਕਟਰੀ ਦੇ ਵਿੱਚ ਰਾਣਾ ਦਾ ਖਾ ਕੇ ਹੋ ਗਿਆ ਵਿਹਲਾ ਬੱਲੀ ਲੱਗਿਆ ਹੋਇਆ ਤੇ ਆਪਾਂ ਨੇ ਵੀ ਖਾ ਲਿਆ
ਇੱਥੇ ਹਰੇਕ ਵੀਰਵਾਰ ਨੂੰ ਪ੍ਰਸ਼ਾਦ ਬਣਦਾ ਬਾਬੇ ਪੀਰ ਦੀ ਜਗ੍ਹਾ ਦੇਖੀ ਹੋਣੀ ਉਹਦੀ ਦਿਖਾਈ ਵੀ ਆ ਤੁਹਾਨੂੰ ਮੈਂ ਤੇ ਇਹ ਬਲੌਗ ਆਪਾਂ ਦੋ ਪਾਰਟਾਂ ਦੇ ਵਿੱਚ ਬਣਾਵਾਂਗੇ ਇੱਕ ਪਾਰਟ ਇੱਥੇ ਤੱਕ ਬਣਾਉਂਗੇ ਅਤੇ ਇੱਕ ਪਾਰਟ ਇਹਤੋਂ ਕੰਟੀਨਿਊ ਛੱਡਾਂਗੇ ਵੀ ਦਿਨ ਦਾ ਲੰਬਾ ਹੋ ਜਾਣਾ ਨਹੀਂ ਬਲੌਗ ਆਪਾਂ ਇਹਦੇ ਅੱਜ ਤੋਂ ਪਾਰਟ ਦੇ ਵਿੱਚ ਬਲੌਗ ਬਣਾਇਆ ਕਰਾਂਗੇ ਅਤੇ ਪਾਰਟ ਆਪਣੇ ਕੰਟੀਨਿਊ ਚੱਲਿਆ ਕਰਾਂਗੇ ਹੁਣ ਅਤੇ ਨਾਲੇ ਜਿਹੜੇ ਨਵੇਂ ਚੈਨਲ 'ਤੇ ਜੁੜੇ ਆ ਸਬਸਕ੍ਰਾਈਬ ਕਰ ਲਿਓ ਜ਼ਰੂਰ ਅਤੇ ਲਾਈਕ ਅਤੇ ਸ਼ੇਅਰ ਲਾਈਕ ਅਤੇ ਸ਼ੇਅਰ ਦੱਬ ਕੇ ਕਰਿਆ ਕਰੋ ਜਿੰਨੇ ਵੀ ਕਰ ਸਕਦੇ ਆ ਕਮੈਂਟ ਵੀ ਕਮੈਂਟ ਤਾਂ ਤੁਹਾਨੂੰ ਪਤਾ ਹੀ ਆ ਕਰੀ ਜੇ ਵਧੀਆ ਹੋਊਗੇ ਤਾਂ ਜ਼ਰੂਰ ਕਰੋਗੇ ਤੁਸੀਂ ਅਤੇ ਬਾਕੀ ਸਾਨੂੰ ਦੱਸ ਦਿਆ ਕਰੋ ਜੇ ਕੋਈ ਵਾਧ ਘਾਟ ਹੁੰਦੀ ਆ ਹੋਰ ਕਿਹੜੇ ਟੋਪਿਕ 'ਤੇ ਬਣਾਈਏ ਤੁਸੀਂ ਦੱਸ ਸਕਦੇ ਹੋ ਚਲੋ ਇਸ ਇਹਦਾ ਪਾਰਟ 1 ਇੱਥੇ ਐਂਡ ਕਰਦੇ ਅਤੇ ਪਾਰਟ 2 ਕੰਟੀਨਿਊ ਰੱਖਾਂਗੇ ਇਹਦਾ ਚਲੋ Thank you.